हाँ जी भाई, सरप्राइज़ देवांगे अज तुहानू आपां। ते सरप्राइज़ ये आ कि आपां चले आ पंजाब तों अगे नूं, ते ओह तुहानू व्लॉग दे विच पता लगूगा कि कित्थे चले आ आपां। ते दस्सिया मैं किसे नूं नहीं आ, ते ना किसे रिश्तेदार नूं, ना किसे घरदिआं नूं, ना किसे जाण पछाण दे नूं। मैनूं लगदा कि चौं पंजां जाणिआं नूं वी पता, बस मतलब जिन्ने भी जाने आ चौं पंजां जाणिआं नूं पता वा कि मैं कित्थे चले आ। ते आ व्लॉग ही तुहानू पता लग ही जाणा। ते सारिआं तों माफ़ी आ गलती दी, सॉरी। मैं अपने घरदिआं नूं नहीं दस्सिआ, इस करके नहीं दस्सिआ कि कोई कहूगा तूं मैनूं नहीं दस्सिआ, किसे ने कहणा मैनूं नहीं दस्सिआ। ते मैं अपने घरदिआं नूं नहीं दस्सिआ, उहनां नूं वी सरप्राइज़ ही आ। ते सरप्राइज़ तुहानू पता लग जाणा व्लॉग दे विच कि कित्थे दा सरप्राइज़ आ, ते दस्सिआ क्यों नहीं उहदे बारे भी। जिन्ना कु मेरा नंबर हैगा, मेरे जाण पछाण दे आ सारे, उह मैनूं मैसेज कर लिओ, आपां दस दांगे तुहानूं कि क्यों नहीं दस्सिआ। ठीक आ जी, ते गुस्सा ना करिओ किसे गल दा क्यों नहीं दस्सिआ। उह तुहानूं अद्धिआं नूं पता वी होणा रीज़न, मतलब पूरा रीज़न नहीं पता होणा, पर जदों मैनूं मैसेज करो मैं दस दूँ तुहानूं कि आह रीज़न, पता लग ही जाणा बाद तुहानूं जदों। पर व्लॉग 'च नहीं मैं दसणा, ते उदां दस दांगे तुहानूं, कोई चक्कर नहीं। ते सही हो गया, ते आ जाओ फिर करदे आं व्लॉग स्टार्ट, ते देखो फिर सरप्राइज़। हाँ जी भाई, की हाल चाल जी? ठीक ठाक जी सारे? ते लो जी, आ गए आपां इक होर न्यू व्लॉग लै के। ते व्लॉग हैगा इदां अपना, आपां हैगे वैसे ते पंजाब, पंजाब च आ देखो आ कारां, पंजाब च आलियां कारां, ते पंजाब च हैगे आपां। ते पंजाब तों अपना दुबई तों आउंदिआं बणाया सी, ते हुण आपां फिर चले आ वापसियां, पंजाब दा लास्ट दिन ते अज्ज आपां चले आ। इस टाइम आपां पहुँच गए जलंधर, ते टाइम जिहड़ा ना सवेर दे वजे आ 9, ते धुंद बड़ी पई सी पहलां ते सवेर तों, मतलब उधरों आए हौली हौली। ते व्लॉग मैं कहा चल इत्थे आ गए शुरू करदे आ, ते हुण बनावांगे व्लॉग, ते चलांगे डेस्टिनेशन अपनी। ते आह अपनियां मगर खलोती बस, इहो जी बस ते जाणा अपना। वैसे ये नहीं अपनी, ओह हैगा इंडो कनेडियन वालिआं दा ऑफिस दफ्तर जिहा, जिथे आह बसां बुसां लगियां वा। ते अपनी बस हैगी आ 10 बजे, ते हले टाइम होया 9 बजे, घंटा क हैगा असीं पहलां पहुँच गए, क्योंकि धुंद बड़ी। मैं कहा रस्ते विच लेट ना होईए, ते पहलां ही पहुँच गए। ते आपां जाणा हैगा बस ते दिल्ली नूं, ते दिल्लीओ हैगी अपनी फ्लैट, ते दिल्लीओ चलांगे फ्लैट ते। आह गलबात आ, मुंडा सानूं आया छड्डन, एक मुंडा साडा होर आ वी इत्थे फिरदा होणा कितें, ते ये आ गए मैनूं छड्डन, कहिंदे छड्ड के आउंदे आ। ते आह गल्लां पता, चाह पीती जा रही, चाह मुंडे चाह पी रहे ने, चाह चाहिए चल रही करी आ। इहनूं की कहिंदे इहनूं, होटल कटिंग जा कटिंग होटल कहिड़ा है होटल दा नाम दस्स तूं, कांता जहान होटल। सारे भीर आओ इत्थे चाह पीओ, आ गए इत्थों। हां मुंडे दे हैप्पी सिंह, योदा सिंह, ओके आ गए लो जी भाई, तुर पी बस, ये आपां बह गए बस दे विच। हाँ जी हाँ जी, आ मेहरबानी जी। ते अज अहीं चलने आ, ते अज निकलाई धुप, धुप निकलाई अज। ते आ गई बस कैंट, खाली भर जाणगे रस्ते च, शायद आ गए होर भी कोई चढ़ने। ते आपां सैट आ काम, रस्टा करते जाने, ये पहुंचनी 7 बजे, 7 बजे शामा उदों तक इतना बस लम्बे पावर नज़ारे लो। लुधियाना पहुँच गए जी, लुधियाना आ गए, तो हम इतों बंदे होर चक्कन गए। बस ना रुक रुक के जाती है, पिछे हैगी जी हवेली। आ देखो ये आप पहुँच गए हरियाणे, ये है हरियाणा। तो अपनी बस खड़ी कितने और आप पीए चाह, चाह पीवे फिर चलेंगे, कहते 10 मिनट ब्रेक आ। रोटी तो पहला खवा, रोटी पहला खवाती है ना,
ਹੁਣ ਚਾਹ ਵਾਲਾ ਆਉਂਦੇ 10 ਮਿੰਟ ਰੁਕਣੀ ਆ, ਜੋ ਵੀ ਕਿਸੇ ਨੇ ਚਾਹ ਚੂ ਪੀਣੀ ਆ ਪੀ ਲਓ, ਅਤੇ ਫਿਰ ਰੁਕਣੀ ਸਿੱਧੀ ਜਾ ਕੇ ਏਅਰਪੋਰਟ 'ਤੇ, ਅਤੇ ਚੱਲਦੇ ਹੁਣ ਬਸ, ਤੁਰ ਪੈਣਾ ਇੱਥੋਂ 10-15 ਮਿੰਟਾਂ ਤੱਕ ਚਾਹ ਹੀ ਆ ਬਸ ਪੀ ਕੇ, ਅਤੇ ਚੱਲੀਏ। ਆਹ ਖੜੀ ਆ ਜੀ ਬੱਸ ਆਪਣੀ, ਆਹ ਬੱਸ ਜੇ, ਅਤੇ ਇੱਧਰ ਵੀ ਬੱਸਾਂ ਹੀ ਬੱਸਾਂ, ਇੰਡੋ ਕਨੇਡੀਅਨ ਹੋਈ ਪਈ ਆ, ਇਕੱਠੀਆਂ ਜਾਂਦੀਆਂ ਮੈਨੂੰ ਲੱਗਦਾ। ਆਹ 2 ਖਲੋਤੀਆਂ ਵਾ, ਇੱਕ ਹੋਰ ਖਲੋਤੀ ਪੱਲੇ ਬੰਨੇ, 3 ਖਲੋਤੀਆਂ ਜੇ। ਅਤੇ ਆਹ ਗੱਲਬਾਤ ਆਪਣੀ ਬੱਸ ਆਹ ਵਾ ਵੈਸੇ, ਸਲੀਪਰ, ਇਹ ਸਲੀਪਰ ਆ, ਬਾਕੀ ਸੀਟਾਂ ਵਾਲੀਆਂ। ਆਹ ਖੜੀ ਜੀ ਆਪਣੀ ਬੱਸ ਆ ਗਏ, ਅਤੇ ਆਪਾਂ ਪਹੁੰਚ ਗਏ ਏਅਰਪੋਰਟ 'ਤੇ। ਆਹ ਟਰਾਲੀਆਂ ਮੈਂ ਕਿਹਾ ਲੈ ਜਾਈਏ ਚੱਕ ਕੇ, ਬੱਸ 'ਚੋਂ ਅਜੇ ਬੈਗ ਕੱਢਣ ਦੇ ਆ, ਅਤੇ ਟਰਾਲੀ ਲੈ ਜਾਈਏ ਮੈਂ ਕਿਹਾ ਆਪਾਂ ਪਹਿਲਾਂ ਹੀ ਚੱਕ ਕੇ ਆਪਣੀ, ਜਾਂ ਆ ਗਏ ਆਪਣਾ ਬੈਗ ਲਗਿਜ ਚੁੱਕੀ ਹੈ, ਅਤੇ ਚੱਲੀਏ ਅੰਦਰ ਏਅਰਪੋਰਟ 'ਤੇ। ਕਾਰਾਂ ਬੜੀਆਂ ਤੇਜ਼ ਆਉਂਦੀਆਂ ਯਾਰ, ਡੱਕਦਾ ਕੋਈ ਨਹੀਂ, ਦੁਬਈ ਥੋੜ੍ਹਾ ਹੈਗਾ, ਦੁਬਈ 'ਤੇ ਡੱਕ ਲੈਂਦੇ ਆ ਜੇ ਕਿਸੇ ਨੇ ਲੰਘਣਾ ਹੋਵੇ, ਤਾਂ ਇੱਥੇ ਨਹੀਂ ਡੱਕਦੇ, ਪਰ ਵੀਰ ਜੀ ਇੱਥੇ ਧੱਕਾ ਹੈ। ਅਤੇ ਚਲੋ ਹੁਣ ਮੈਂ ਨਾ ਆਪਣਾ ਪਹਿਲਾਂ ਇੱਥੋਂ ਬੈਗ ਕੱਢੀਏ ਬੱਸ 'ਚ, ਅਤੇ ਅਗਲੀ ਗੱਲਬਾਤ ਅੰਦਰ ਐਂਟਰ ਕਰਦੇ ਹਾਂ। ਅਤੇ ਹਾਂਜੀ ਬਾਈ, ਲਓ ਜੀ ਆਹ ਮਿਲ ਗਿਆ ਬੋਰਡਿੰਗ ਪਾਸ, ਬੋਰਡਿੰਗ ਪਾਸ ਹਾਲੇ ਆਪਾਂ ਨੂੰ ਤੁਹਾਨੂੰ ਸਿੱਧਾ ਕਰਕੇ ਨਹੀਂ ਵਿਖਾਉਣਾ, ਹੋਰ ਵੇਟ ਕਰੋ ਥੋੜ੍ਹੀ। ਅਤੇ ਇੱਕ ਆਹ ਚਾਹ ਪੀ ਵੀ ਆਪਾਂ ਪਹੁੰਚ ਜਾਣਾ, ਅਤੇ ਹੋਰ ਤਾਂ ਮੈਂ ਕਿਹਾ ਚਾਹ ਨਾਲ ਥੋੜ੍ਹਾ ਟਾਈਮ ਅੱਖਾਂ ਜੀਆਂ ਖੁੱਲ੍ਹੀਆਂ ਰਹਿਣਗੀਆਂ, ਚਾਹ ਪੀ ਲੈਂਦੇ ਹਾਂ, ਚਾਹ ਪੀ ਕੇ ਅਤੇ ਫਿਰ ਚੱਲਦੇ ਹਾਂ ਜਹਾਜ਼ ਵੱਲ ਨੂੰ। ਆਪਣਾ ਸਾਰਾ ਕੁਝ ਹੋ ਗਿਆ ਕੰਪਲੀਟ, ਹੁਣ 10 ਵਜੇ ਆ, 10:15 'ਤੇ ਸ਼ੁਰੂ ਹੋਣਾ ਅੰਦਰ ਜਹਾਜ਼ 'ਚ ਵਾੜਨਾ ਉਹਨਾਂ ਨੇ, ਬੋਰਡਿੰਗ ਬਾਰਡਿੰਗ ਸਾਰਾ ਕੁਝ, ਸਟੰਪ, ਇਮੀਗ੍ਰੇਸ਼ਨ, ਐਗਜ਼ਿਟ ਹੋ ਗਏ ਆਪਾਂ ਇੰਡੀਆ ਤੋਂ, ਅਤੇ ਹੁਣ ਆਪਾਂ ਬਸ ਜਹਾਜ਼ 'ਚ ਬਹਿ ਗਏ ਅਤੇ ਗਾਂਹ ਦੀ ਦਾਰੀ ਭਰ ਲਈ। ਲਓ ਜੀ ਬਾਈ ਫਿਰ ਕੌਫੀ ਪੀਣ ਲੱਗ ਪਏ ਆਪਾਂ, ਦਿੱਲੀ ਵਾਲਾ ਕੰਮ ਤਾਂ ਔਖਾ ਹੀ ਆ, ਬਹਿ ਬਹਿ ਕੇ ਅਤੇ ਮੈਂ ਤਾਂ ਚਾਹ ਕੌਫੀਆਂ ਪੀ ਪੀ ਕਮਲਾ ਹੋ ਜਾਂਦਾ ਮੈਨੂੰ ਲੱਗਦਾ। ਅਤੇ ਬਸ ਹੁਣ ਲਾਸਟ ਹੀ ਆ ਕੰਮ, ਆ ਰਹਿ ਗਏ 10-15 ਮਿੰਟ, 10-15 ਮਿੰਟ ਨਹੀਂ ਕੰਮ ਸਟਾਰਟ ਹੋ ਗਿਆ, ਲੋਕ ਬਹਿਣ ਲੱਗ ਪਏ ਆ ਵਿੱਚ ਜਹਾਜ਼ ਜਹਾਜ਼ ਦੇ। ਮੈਂ ਕਿਹਾ ਹੁਣ ਪੀ ਲਈਏ ਇੱਕ ਵਾਰੀ, ਫਿਰ ਬਹਿ ਗਏ ਅਤੇ ਫਿਰ ਲੱਗ ਜਾਂਦਾ ਟਾਈਮ ਪੀਂਦੇ ਪੀਂਦੇ, ਟਾਈਮ ਮੂਣ ਲੱਗਿਆ 2 ਘੰਟੇ ਲੱਗ ਜਾਣੇ, ਫਿਰ ਹੀ ਉਹਨਾਂ ਚਾਹ ਚੂ ਦੇਣੀ ਹੁੰਦੀ ਹੈ। ਮੈਂ ਕਿਹਾ ਕਿ ਇੱਕ ਵਾਰੀ ਪੀ ਲਈਏ, ਇਹ ਵੇਖਾਂਗੇ ਗਾਂਹ ਜਾ ਕੇ। ਆਹ ਦੇਖੋ ਥੋੜ੍ਹੇ ਰਹਿ ਗਏ ਬੰਦੇ, ਵੈਸੇ ਆਹ ਭਰਿਆ ਪਿਆ ਸੀ ਪਹਿਲਾਂ ਸਾਰਾ, ਹੁਣ ਉਹ ਅੱਗੇ ਚੱਲ ਗਏ ਬੰਦੇ, ਆਹ ਦੇਖੋ ਇੰਨੇ ਕੁ ਰਹਿ ਗਏ ਬਸ, ਬਹਿ ਚੱਲੇ ਸਾਰੇ ਜਹਾਜ਼ 'ਚ। ਅਤੇ ਚਲੋ ਆਪਾਂ ਵੇਨੇ ਬਾ ਪੀ ਲਈਏ। ਉੱਡਣ ਦੀ ਜਹਾਜ਼ ਆਪਣਾ, ਸੀਟਾਂ ਮੈਨੂੰ ਲੱਗਦਾ ਖਾਲੀ ਰਹਿਣੀਆਂ ਆਪਣੀਆਂ ਦੋਵੇਂ। ਚਲੋ ਵਧੀਆ ਖੁੱਲ੍ਹੇ ਡੁੱਲੇ ਹੋ ਕੇ ਜਾਵਾਂਗੇ, ਖੁੱਲ੍ਹੇ ਡੁੱਲੇ ਨਜ਼ਾਰੇ ਲੈ ਕੇ ਜਾਵਾਂਗੇ, ਬਾਕੀ ਕੋਈ ਪਤਾ ਵੀ ਨਹੀਂ ਕੋਈ ਆ ਵੀ ਜਾਵੇ, ਹਾਲੇ ਤੱਕ ਤਾਂ ਖਾਲੀ ਹੈ।
ਅਤੇ ਹਾਂਜੀ ਬਾਈ ਪਹੁੰਚ ਗਏ ਜੀ ਆਪਾਂ ਜਿੱਥੇ ਪਹੁੰਚਣਾ ਸੀਗਾ ਟਿਕਾਣੇ 'ਤੇ ਪਹੁੰਚ ਗਏ ਜੇ ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੈਸੇ ਤਾਂ ਪਤਾ ਲੱਗ ਹੀ ਗਿਆ ਹੋਣਾ ਵਾ ਜਦੋਂ ਮੈਂ ਜਹਾਜ਼ 'ਤੇ ਬਣਾਈ ਵੀਡੀਓ ਪਤਾ ਲੱਗ ਹੀ ਜਾਂਦਾ ਉਹਦੇ 'ਤੇ ਝੰਡੇ ਝੁੰਡੇ ਲੱਗੇ ਅਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਏਅਰਪੋਰਟ ਤੋਂ ਆਪਾਂ ਨਿਕਲਾਂ ਬਾਹਰ ਪਹਿਲਾਂ ਮਤਲਬ ਸਟੇਅ ਸੀਗਾ ਪਿੱਛੇ ਸਟੇਅ ਸੀਗਾ ਟੋਰਾਂਟੋ ਅਤੇ ਟੋਰਾਂਟੋ ਤੋਂ ਆਪਾਂ ਆਉਣਾ ਸੀ ਹੈਲੀਫੈਕਸ ਟੋਰਾਂਟੋ ਆਪਣੀ ਇਮੀਗ੍ਰੇਸ਼ਨ ਹੋਣੀ ਸੀ ਅਤੇ ਉਹਦਾ ਕਰਕੇ ਟਾਈਮ ਲੱਗਣਾ ਉੱਥੇ ਅਤੇ ਸਟੇਅ 2 ਘੰਟੇ ਦਾ ਸੀ ਜਲਦੀ ਜਲਦੀ ਜਾਇਆ ਮੈਂ ਨਿਕਲ ਕੇ ਅਤੇ ਉੱਥੋਂ ਨਿਕਲਿਆ ਬਾਅਦ ਏਅਰ ਜਹਾਜ਼ 'ਤੇ ਫਿਰ ਬਹਿ ਗਿਆ ਅਤੇ ਬਹਿ ਗਏ ਅਤੇ 1.5-2 ਘੰਟੇ ਫਿਰ ਲੱਗੇ ਅਤੇ ਆ ਗਏ ਹੈਲੀਫੈਕਸ ਨੋਵਾ ਸਕੋਸ਼ੀਆ ਅਤੇ ਆਹ ਦੇਖੋ ਬਾਹਰ ਕਿਉਂ ਲੱਗਦਾ ਪਤਾ ਕਿੱਥੇ ਆ ਗਏ ਇਹਦੇ ਬਰਫ ਹੀ ਬਰਫ ਹੋਈ ਬਈ ਬਾਹਰ ਦੇ ਅਤੇ ਇਹ ਹੈਗਾ ਜੀ ਕਨੇਡਾ ਆਪਾਂ ਪਹੁੰਚ ਗਏ ਜੀ ਕਨੇਡਾ ਅਤੇ ਆਹ ਹੈਗਾ ਆਪਣਾ ਹੋਟਲ ਮਤਲਬ ਆਪਣਾ ਜਿੱਥੇ ਆਏ ਹਾਂ ਜਿਹੜੀ ਕੰਪਨੀ 'ਚ ਆਏ ਹਾਂ ਉਹਨਾਂ ਨੇ ਹੋਟਲ ਲੈ ਕੇ ਦਿੱਤਾ 10 ਦਿਨ ਵਾਸਤੇ ਅਤੇ ਹੋਟਲ 'ਚ ਰਵਾਂਗੇ ਉਸ ਤੋਂ ਬਾਅਦ ਅੱਗੇ ਵਾਲਾ ਜਿਹੜਾ ਕੰਮ ਆ ਉਹ ਤੋਂ ਬਾਅਦ ਹੋਊਗਾ ਆਹ ਗੱਲਬਾਤ ਅਤੇ ਹੋਰ ਤਾਂ ਗੱਲਬਾਤ ਵੈਸੇ ਕੋਈ ਨਹੀਂ ਬਸ ਤੁਹਾਨੂੰ ਪਤਾ ਲੱਗ ਗਿਆ ਅਤੇ ਵਲੋਗ ਆਪਣੇ ਕੋਲ ਇੰਨਾ ਕੁ ਬਣਦਾ ਕਿਸੇ ਦੇ ਸਾਹਮਣੇ ਬਹੁਤ ਔਖਾ ਵਲੋਗ ਅਤੇ ਇੱਥੇ ਵੀ ਹੁਣ ਇੱਕ ਬਾਈ ਹੈਗਾ ਉਹ ਥੋੜ੍ਹਾ ਨਹਾਉਣ ਗਿਆ ਅਤੇ ਮੈਂ ਕਿਹਾ ਚੱਲ ਉਹਨਾਂ ਚਿਰ ਮੈਂ ਆਪਣੀ ਵੀਡੀਓ ਬਣਾ ਲੈਣਾ ਅਤੇ ਬਸ ਇੰਨੀ ਗੱਲਬਾਤ ਜੇ ਅਤੇ ਆਹ ਹੈਗਾ ਸਾਡਾ ਹੋਟਲ ਦਾ ਰੂਮ ਉੱਥੇ ਬਾਈ ਗਿਆ ਮੇਰਾ ਬੈੱਡ ਖਲਾਰੇ ਪਏ ਪਏ ਨੇ ਅਤੇ ਹੁਣ ਆਪਾਂ ਤੁਹਾਨੂੰ ਲੱਗ ਗਿਆ ਪਤਾ ਸਾਰਿਆਂ ਨੂੰ ਅਤੇ ਆਪਾਂ ਮੈਂ ਤਾਂ ਅਜੇ ਮੈਸੇਜ ਵੀ ਨਹੀਂ ਕੀਤਾ ਘਰ ਮੈਸੇਜ ਕਰਕੇ ਅਤੇ ਦੱਸ ਦਈਏ ਕਿ ਵੀਰ ਜੀ ਅਸੀਂ ਪਹੁੰਚ ਗਏ ਜੇ ਅਤੇ ਟਿਕਾਣੇ 'ਤੇ ਅਤੇ ਬਰਫ਼ ਡਿੱਗਣ ਦੀ ਆ ਦੇਖੋ ਕਿੱਦਾਂ ਦਿਖਦੀ ਆ ਪਹਿਲੀ ਵਾਰੀ ਦੇਖੀ ਆ ਬਰਫ਼ ਕਿ ਇੱਦਾਂ ਬਰਫ਼ ਵੀ ਪੈਂਦੀ ਆ ਨਹੀਂ ਤਾਂ ਅਸੀਂ ਤਾਂ ਫਰਿੱਜਾਂ 'ਚ ਹੀ ਬਰਫ਼ ਵੇਖੀ ਆ ਅਤੇ ਅੱਜ ਰੀਅਲ ਵਿੱਚ ਵੀ ਦੇਖ ਲਈ ਆ ਹਾਂ ਕਿਆ ਹੀ ਬਾਤਾਂ ਨੇ ਕਿਆ ਹੀ ਬਾਤਾਂ ਨੇ ਬਾਹਰ ਜਿੰਨੀ ਮਰਜ਼ੀ ਠੰਡ ਆ ਪਰ ਅੰਦਰ ਅੰਦਰ ਨਹੀਂ ਠੰਡ ਹੈਗੀ ਅੰਦਰ ਤਾਂ ਵਧੀਆ ਮੌਸਮ ਘੈਂਟ ਆ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਮੈਂ ਘਰੇ ਕਾਲ ਕਰਾਂ ਪਹਿਲਾਂ ਵਧੀਆ ਸਾਡੇ ਵੀ ਆਹ ਦੇਖੋ ਸਿੱਧਾ ਇੱਥੋਂ ਉੱਥੇ ਗਿਆ ਕਿ